अपना रिमोट अपने हाथ चाहिदा है। मीटिंग च कहा सी भी रिमोट अपना अपने हाथ च रखो, ऑन ऑफ अपने आप नूं आप करना है। फलाने ने ऐ कहता मेरा मूड खराब है, फलाना मैनू बहुत वधिया बोलिया मैं हुण खुश हां। अच्छा जे दूजे ते डिपेंड होवांगे, अगले दा जिद्दे जी करू तेरे दिन खराब करन लई उहदे कोई बोली मार दू, लै रिमोट उहने ऑफ करता तैनू, जिद्दे तैनू कायम जा करना उहदे वधिया जी गल कह दू तैनू, तू खुश हो जाएगा। मान लो मैनू ही रिमोट बना लो भी मैं कहता वाह भाई वाह कमाल करती, फिर ते खुश सारा दिन बहुत वधिया। जे मैं कहता दिमाग तेरा पागल है तू गलत बंदा जी, मैं कहता ऑफ, फिर रिमोट मेरा ते किसे दे हाथ हो गया। जदों जी करू अगला ऑफ कर दू, जदों जी करू ऑन कर दू, फिर ते बेड़ा कपे तू साडा। फलाना बंदा मैनू ऐ क्यों कह गया, ते कई सारी जिंदगी ऑफ ही तुरे फिरदे। हुण उहनां दे उहनां दा कोई बंदा इहो जिहा हुंदा उहनूं रोज़ कुछ ना कुछ कह दिंदा, उह ऑफ ही रहिंदा, कई ऑन ही रहिंदे ने। मतलब असीं अपना रिमोट किसी नूं क्यों दईए, मैं अपनी जिंदगी अपने तरीके नाल जिउणी है, किसी के कहण नाल मैनूं कोई फर्क नहीं पैंदा। जे मैं हुण मान लो एक वीडियो सवेरे आई हुंदी किसी दी, कोई टकसाली किते बोलदा, कोई निहंग बोलदा, कोई बाबा बोलदा, कोई समागम हुंदा जिथे अपने बारे गल नहीं हुंदी। अजकल दे प्रचारक, अजकल दे ऐ, अजकल दे ऐ, वो पता ही हुंदा वी आपां नूं कहिंदे ने अजकल दे नवें जम्मे प्रचारक, नवा नवा ज्ञान होया कहिंदे ने ना आपां। अच्छा मैं सवेरे भी वीडियो वेखां, दुपहरे भी वेखां, शाम नूं वेखां, मैनूं ते ऑफ ही रखणगे अगले, है कि नहीं। आपां अपना रिमोट उहनां नूं क्यों दईए बई, साडा रिमोट साडे हत्थ है, खुश रहिणा ते रहिणा, डिपेंड क्यों होईए किसी ते। कोई की लगता है, मामा लगता है कोई, अगले दे हथ रिमोट फड़ा दे, तू मेरी जिंदगी दे फैसले करेगा, मतलब तू खुश है तो मैं खुश हाँ, तू मैनू कुछ वधी माड़ा कहेगा हुण मेरा मूड खराब है। लै दस दिन ते बीत गया ना, घंटा भी क्यों ऐ बीते। मैं ते किन्नी वारी गल कीती भी दिन विच हिसाब लाया करो, अजकल आपां शनिवार कहा सी, अज दिन कैसा गया शाम नूं जोड़ घटाओ करो, अज मेरा दिन कैसा लग्या, अज दा दिन किवें सी, क्यों माड़ा सी, उहदा कारण लभो, उहदा हल करो, उहनूं ठीक करो, उहदा प्रबंध करिए भी क्यों सी इदां, अज दिन किवें निकलिया। अच्छा जे दो घंटे भी इदां दे आ जाण ते क्यों आए नहीं, है कि नहीं, घंटा ते गया ना, ते जिंदगी दी घंटे दी कीमत की उहनूं पुछो, जिहनूं डॉक्टर कह दवे वी 24 घंटे रहो बस, ऐं कह दिंदे ने डॉक्टर बई इहदे कोल 24 घंटे आ, जिन्नी गल करनी कर लो। कई वारी डॉक्टर इंजैक्शन ला के बंदे नूं इक वारी कायम जिहा कर देणगे, कहणगे 15 मिंट ने इहदे कोल, जिन्नी गल करनी है, रिकॉर्डिंग करनी है, फोटो करानी है, गल करनी कर लो, 15 मिनट च इहदा दिल जाऊ बस खत्म। इदां दी टकनीक हैगी है, ते 15 मिनट उहनूं पुछो भी मिनट दी कीमत की है, उहनूं पुछो भी मिनट की हुंदा, जिहनूं डॉक्टर कह दे इहदे कोल 24 घंटे ने, उहनूं पुछो भी घंटियां दी कीमत की है, जिहनूं डॉक्टर कह देवे भी इहदे कोल सिर्फ 15 दिनां दे विच विच इहदी मौत हो जाऊ, उहनूं पुछो भी दिन की हुंदे ने। जे अगला कवे भी इहदी मौत 6 महीनियां च हो जू, उहनूं पुछो भी महीने की हुंदे ने, ते जिहनूं अगला कह दे भी बस 2 साल है, उहनूं पुछो भी साल की हुंदा, सेकंड की हुंदा, एक सेकंड की हुंदा। प्रॉब्लम सानूं की है भी बड़ा टाइम है, लै कोई गल नहीं, अज अज दा दिन भी मूड खराब, अच्छा लंघ गया, अज अज भी मूड खराब, अज भी किन्ने दिन लंघ गए। ते महाराज ने कहा सी हम आदमी हाँ एक दम ही, दम नूं सोचो, एक दम, एक सा, एक सेकंड, इन्ना छोटा सोचो बई मेरा एक भी पल अजाई ना जावे। जिंदगी दिन कट्टी नहीं है मानण वास्ते, सतगुरु होए दयाल, जे होवे अकल सच्चा ज्ञान होवे तां
ਹਰ ਰੰਗ ਮਾਣਦਾ ਤਾਂ ਮਾਣਦਾ ਬੰਦਾ ਆਉਂਦੀ ਹੈ ਨਾ ਗੱਲ ਪਕੜ ਚ ਮਤਲਬ ਜ਼ਿੰਦਗੀ ਨੂੰ ਮੰਨਣਾ ਖੁਸ਼ ਰਹਿਣਾ ਚੜ੍ਹਦੀ ਕਲਾ ਚ ਉਤਸ਼ਾਹ ਚ ਰਹਿਣਾ ਸਾਰੇ ਬੰਦੇ ਸੋਚ ਕੇ ਵੇਖੋ ਘਰਾਂ ਚ ਬੈਠੇ ਸੁਣਨ ਵਾਲੇ ਹੋਣਗੇ ਜੇ ਉਹ ਵੀ ਸੋਚ ਕੇ ਵੇਖੇ ਬੰਦਾ ਇੱਕ ਮਰਨ ਚੱਲਿਆ ਸੀ ਤੇ ਦਿਮਾਗ 'ਚ ਉਹਨੇ ਪਤਾ ਕੀ ਸੋਚਿਆ ਸੁਣਿਓ ਉਹ ਕਹਿੰਦਾ ਮੈਂ ਨਹੀਂ ਮਰਾਂਗਾ ਜੇ ਮੈਨੂੰ ਕੋਈ ਖਿੜਿਆ ਖਿੜਿਆ ਮਿਲ ਪਿਆ ਮੈਂ ਮਰਨ ਦਾ ਫੈਸਲਾ ਰੱਦ ਕਰ ਦਿਆਂਗਾ ਨਹਿਰ 'ਚ ਛਾਲ ਨਹੀਂ ਮਾਰਾਂਗਾ ਜੇ ਮੈਨੂੰ ਕੋਈ ਖਿੜਿਆ ਖਿੜਿਆ ਮਿਲ ਪਿਆ ਠੀਕ ਹੈ ਆਪਣੇ 'ਚੋਂ ਕਿਸੇ ਨੂੰ ਵੀ ਜੋ ਮਿਲ ਪੈਂਦਾ ਉਹਦੀ ਜਾਨ ਬਚ ਸਕਦੀ ਹੈ ਪਰ ਜੇ ਅਸੀਂ ਖਿੜੇ ਖਿੜੇ ਹੁੰਦੇ ਪਰ ਸੋਚ ਕੇ ਵੇਖੋ ਵੀ ਮਰਦਾ ਕਿ ਜਿਉਂਦਾ ਆਪਾਂ ਕਿੱਦਾਂ ਕਿੱਦਾਂ ਦੇ ਹੁੰਦੇ ਆ ਕਿਹੋ ਜਿਹਾ ਮੂੰਹ ਬਣਾਇਆ ਹੁੰਦਾ ਤੁਰਨ ਲੱਗਿਆ ਪੱਕਾ ਮਰਦਾ ਜਿਹੜਾ ਹਾਲ ਹੈ ਪੰਜਾਬੀਆਂ ਦਾ ਉੱਤਰੇ ਮੂੰਹ ਏਦਾਂ ਨਹੀਂ ਵੀ ਬਸ ਇਹ ਤਾਂ ਅੱਜ ਵੀ ਮਰਿਆ ਕੱਲ ਵੀ ਮਰਿਆ ਉਹਨੇ ਵੇਖ ਕੇ ਹੀ ਮਰ ਜਾਣਾ ਬੁੱਥੜ ਵੀ ਮਰ ਜਾਓ ਦੁਨੀਆ ਬਹੁਤ ਦੁਖੀ ਹੈ ਮੰਨ ਲਓ ਇੱਕ ਉਤਸ਼ਾਹ ਜਿਹੜਾ ਆ ਉਹ ਜਗਾ ਕੇ ਰੱਖਣਾ ਚਾਹੀਦਾ ਹਿੰਮਤ ਰੱਖਣੀ ਚਾਹੀਦੀ ਮਹਾਤਮਾ ਬੁੱਧ ਕੋਲ ਇੱਕ ਬੰਦਾ ਆਇਆ ਉਹਨੇ ਕਿਹਾ ਕਿ ਮਹਾਤਮਾ ਬੁੱਧ ਕੋਲ ਆਇਆ ਬੰਦਾ ਉਹਨੇ ਕਿਹਾ ਵੀ ਤੂੰ ਦਾਨ ਕਰਿਆ ਕਰ ਉਹ ਕਹਿੰਦਾ ਹੈ ਹੀ ਕੱਖ ਨਹੀਂ ਦਾਨ ਕੀ ਕਰ ਅਸੀਂ ਦਾਨ ਕੀ ਕਰੀਏ ਕਹਿੰਦਾ ਤੂੰ ਯਾਰ ਮੁਸਕਰਾਹਟ ਤੇ ਦੇ ਸਕਦਾ ਕਿਸੇ ਇੱਕ ਸਮਾਈਲ ਤੇ ਦੇ ਸਕਦਾ ਹੁਣ ਸਮਾਈਲਾਂ ਹੀ ਨਾ ਦੇਣ ਲੱਗ ਜਾਓ ਕਿਤੇ ਚੁੱਤੀਆਂ ਪੈ ਜਾਣ ਸਮਾਈਲ ਮੁਸਕਰਾਹਟ ਕਿਤੇ ਅਗਲਾ ਕਹੇ ਵੇਖ ਕੇ ਹੱਸਦਾ ਹੈ ਦੇ ਜੁੱਤੀ ਤੇ ਜੁੱਤੀ ਸੱਚੀ ਗੱਲ ਹੈ ਕਿਤੇ ਗਲਤੀ ਲੈ ਜਾ ਸਾਡੇ ਤਾਂ ਛਿੱਤਰ ਵੀ ਪੈ ਜਾਂਦੇ ਨਾ ਹੱਸਣ ਵਾਲੇ ਦੇ ਅੱਛਾ ਵੀ ਤੂੰ ਜੇ ਦੇ ਤੇ ਸਕਦਾ ਮਤਲਬ ਖਿੜਿਆ ਚਿਹਰਾ ਛੱਡੋ ਯਾਰ ਮਾਂ ਲਈ ਖਿੜਿਆ ਚਿਹਰਾ ਦਿਓ ਹੱਸ ਜੇ ਖਿੜੇ ਰਹੀਏ ਤੇ ਕਿੰਨੀ ਖੁਸ਼ ਰਹਿੰਦੀ ਪਿਓ ਬੱਚੇ ਦਾ ਖਿੜਿਆ ਖਿੜਿਆ ਚਿਹਰਾ ਵੇਖ ਕੇ ਕਿੰਨਾ ਖੁਸ਼ ਰਹਿ ਘਰ ਵਾਲੀ ਬੱਚੇ ਖਿੜੇ ਖਿੜੇ ਨੂੰ ਵੇਖ ਕੇ ਕਿੰਨਾ ਖੁਸ਼ ਰਹਿੰਦੇ ਉਤਸ਼ਾਹ ਹੁੰਦਾ ਹੁਣ ਹੁਣ ਕਹਿੰਦੇ ਤੂੰ ਦਿੰਦਾ ਨੀ ਕੁਛ ਦਾਨ ਨੀ ਕਰਦਾ ਕਹਿੰਦਾ ਕੀ ਕਰਾਂ ਭੁੱਖੇ ਮਰਦਿਆਂ ਕਹਿੰਦੇ ਹਾਸਾ ਵੰਡ ਦਿਆ ਕਰ ਮੁਸਕਰਾਹਟ ਖੇੜਾ ਉਤਸ਼ਾਹ ਭਰਿਆ ਕਰ ਅਗਲੇ ਚ ਇਹ ਤੇ ਫ੍ਰੀ ਹੈ ਉਤਸ਼ਾਹ ਅਗਲੇ ਨੂੰ ਉਹਦੀ ਉਹਦਾ ਉਹਦਾ ਉਹਦੇ ਅੰਦਰ ਜਿਹੜੀ ਮਤਲਬ ਉਤਸ਼ਾਹ ਜਗਾਇਆ ਕਰ ਉਹਦੇ ਅੰਦਰ ਉਹਦੀ ਉਹਦੀ ਪਰਸਨੈਲਿਟੀ ਤੋਂ ਜਾਣੂ ਕਰਾਇਆ ਕਰ ਉਜਾਗਰ ਕਰਿਆ ਕਰ ਉਹਦੇ ਅੰਦਰ ਵੀ ਤੂੰ ਐਵੇਂ ਨਹੀਂ ਹੈ ਇਹ ਹੁਣ ਇਹ ਤੇ ਕਰ ਹੀ ਸਕਦੇ ਹਾਂ ਆਪਾਂ ਹੁਣ ਮੈਂ ਆ ਮੰਨ ਲਓ ਆਪਾਂ ਚੈਨਲ ਤੇ ਇਹਦੇ ਤੇ ਬੈਠੇ ਹਾਂ ਮੈਂ ਲੋਕਾਂ ਨੂੰ ਪੈਸੇ ਦੇ ਸਕਦਾ ਸਾਡੇ ਕੋਲ ਹੈਗੇ ਇੰਨੇ ਕੁ ਪੈਸੇ ਵੀ ਵੰਡ ਦਈਏ ਨਹੀਂ ਨਹੀਂ ਕੀ ਕੱਪੜੇ ਵੰਡ ਸਕਦੇ ਹਾਂ ਰੋਟੀ ਵੰਡ ਸਕਦੇ ਹਾਂ ਲੰਗਰ ਪਾਣੀ ਚੱਲਦਾ ਮਾੜਾ ਮੋਟਾ ਠੀਕ ਹੈ ਕੀ ਦੇ ਸਕਦੇ ਹਾਂ ਸੋਨਾ ਦੇ ਸਕਦੇ ਚਾਂਦੀ ਦੇ ਸਕਦੇ ਪਰ ਹਾਂ ਜਿਹੜਾ ਉਹਦਾ ਉਤਸ਼ਾਹ ਦਬਿਆ ਪਿਆ ਉਹਤੇ ਉਜਾਗਰ ਕਰ ਸਕਦੇ ਆ ਜਿਹੜਾ ਉਹਨੂੰ ਆਪਣੇ ਆਪ ਦਾ ਪਤਾ ਨਹੀਂ ਉਹ ਤੇ ਕਰ ਸਕਦੇ ਆ ਜਿਹੜਾ ਆਪਣੇ ਆਪ ਨੂੰ ਕੁਝ ਸਮਝਦਾ ਨਹੀਂ ਉਹ ਤੇ ਲਿਆ ਸਕਦੇ ਆ ਉਹਦੀ ਪਰਸਨੈਲਿਟੀ ਨੂੰ ਡਿਵੈਲਪ ਤੇ ਕਰਨ ਵਾਸਤੇ ਉਹਦੀ ਹੈਲਪ ਕਰ ਵੀ ਤੂੰ ਕਰ ਸਕਦਾ ਇਹ ਇਹਦੇ ਤੇ ਕੀ ਮੁੱਲ ਲੱਗਦਾ ਤੇ ਇਹ ਜਿਹੜੀ ਚੀਜ਼ ਹੈ ਮੰਨ ਲਓ ਆਪਾਂ ਇੱਥੇ ਬੈਠ ਕੇ ਭਰੀਏ ਇਹ ਅਗਲੇ ਨੂੰ ਸੋਨੇ ਵਾਲੀ ਦੁਕਾਨ ਤੋਂ ਮਿਲ ਜੂ ਕੱਪੜੇ ਵਾਲੀ ਦੁਕਾਨ ਤੋਂ ਮਿਲ ਜੂ
ਹੀਰਿਆਂ ਵਾਲੀ ਦੁਕਾਨ ਤੋਂ ਮਿਲ ਜੂਗੀ ਤੁਹਾਨੂੰ ਨਹੀਂ ਮਿਲਦੀ ਉਹਦੇ ਅੰਦਰ ਜਿਉਣ ਦੀ ਇੱਕ ਚਾਹਨਾ ਪੈਦਾ ਕਰਨਾ ਉਜਾਗਰ ਕਰਨਾ ਉਤਸ਼ਾਹ ਇਹ ਤੇ ਆਪਾਂ ਕਰ ਸਕਦੇ ਹਾਂ ਤੇ ਕੀ ਮੁੱਲ ਲੱਗਦਾ ਹਰ ਬੰਦਾ ਹੀ ਕਰੇ ਸਪਿਰਿਟ ਭਰੇ ਇਹਦੇ ਤੇ ਕੀ ਮੁੱਲ ਲੱਗਦਾ ਤੇ ਕਿੰਨੇ ਬੰਦੇ ਕਹਿੰਦੇ ਵੀ ਹੈ ਵੀ ਅਸੀਂ ਜੀ ਹੁਣ ਉਤਸ਼ਾਹ ਰਹਿੰਦਾ ਕੰਮ 'ਚ ਜੀ ਲੱਗਦਾ ਹੈ ਅਸੀਂ ਆਰਮੀ 'ਚ ਹਾਂ ਜੀ ਅਸੀਂ ਪੁਲਿਸ ਵਿੱਚ ਕੰਮ ਕਰਦੇ ਹਾਂ ਕੋਈ ਕਹਿੰਦਾ ਜੀ ਮੈਂ ਕਿਤੇ ਜੌਬ ਕਰਦਾ ਕੋਈ ਮੈਨੂੰ ਬੜਾ ਆਨੰਦ ਬਣ ਗਿਆ ਹੈਗਾ ਘੱਟ ਤੋਂ ਘੱਟ ਮੈਂ ਜੀ ਜਦੋਂ ਕੈਨੇਡਾ ਗਿਆ ਸੀ 100 ਤੋਂ ਵੱਧ ਬੱਚਾ ਮੈਨੂੰ ਮਿਲਿਆ ਹੀ ਸੀ 200 ਹੀ ਮਿਲ ਗਿਆ ਹੁਣ ਜਿਨ੍ਹਾਂ ਨੇ ਕਿਹਾ ਜੀ ਤੁਹਾਡੇ ਕਹਿਣ ਤੇ ਅਸੀਂ ਸੁਣ ਸੁਣ ਕੇ ਵੀ ਯਾਰ ਪੜ੍ਹੋ ਪੜ੍ਹੋ ਆਈਲੈਟਸ ਕਰ ਲਿਆ ਬੈਂਡ ਵੀ ਲਏ ਤੇ ਕੈਨੇਡਾ ਵੀ ਆ ਨਹੀਂ ਤੇ ਕਹਿੰਦੇ ਅਸੀਂ ਸਾਨੂੰ ਤੇ ਅਸੀਂ ਪਾਸ ਹੀ ਨਹੀਂ ਹੋ ਸਕਦੇ ਸਮਝਦੇ ਕਿ ਨਹੀਂ ਮਤਲਬ ਇਹ ਚੀਜ਼ ਤੇ ਕਰ ਹੀ ਸਕਦੇ ਆ ਤੇ ਜੇ ਆਪ ਹੀ ਮਰੇ ਪਏ ਹੋਵਾਂਗੇ ਮੰਨ ਲਓ ਵੀ ਮਰੇ ਜੇ ਹੋਵਾਂਗੇ ਆਪਾਂ ਕੀ ਸਵਾਹ ਕਿਸੇ ਚ ਉਤਸ਼ਾਹ ਭਰਾਂਗੇ ਹੁਣ ਸਾਡੇ ਬਾਬੇ ਸਾਰੇ ਸਾਡੇ ਬੰਦੇ ਕਹਿੰਦੇ ਕਿ ਅਸੀਂ ਲੰਗਰ ਸਵਾ ਛਕਾ ਦਿੰਦੇ ਅਸੀਂ ਆਹ ਕਰਦੇ ਨੇ ਅਸੀਂ ਆਹ ਕਰਦੇ ਨੇ ਯਾਰ ਉਤਸ਼ਾਹ ਭਰੋ ਰੋਟੀ ਤਾਂ ਅਗਲਾ ਆਪਣੇ ਆਪ ਕਮਾ ਕੇ ਖਾ ਲਏਗਾ ਉਤਸ਼ਾਹ ਭਰੋ ਤਾਕਤ ਭਰੋ ਉਹਨੂੰ ਉਹਦਾ ਆਪਣੇ ਆਪ ਦਾ ਪਤਾ ਲੱਗੇ ਵੀ ਮੈਂ ਕੀ ਹਾਂ ਮਰਿਆ ਏਦਾਂ ਜਿਵੇਂ ਮਰਿਆ ਪਿਆ ਹੁੰਦਾ ਬੰਦਾ ਏਦਾਂ ਦਾ ਹੋਏ ਪਏ ਹੈ ਮੌਤ ਤੇ ਖਰੇ ਕਦੋਂ ਆਉਣੀ ਹੈ ਪਹਿਲਾਂ ਹੀ ਮਰੇ ਪਏ ਹੈ ਉਹ ਚੀਜ਼ ਜਿਹੜੀ ਹੈ ਨਾ ਉਹ ਉਜਾਗਰ ਕਰਨੀ ਹੁੰਦੀ ਹੈ ਉਤਸ਼ਾਹ ਭਰਨਾ ਉਦਮ ਕਰੇਂਦੇ ਆ ਜੀਓ ਤੂੰ ਕਮਾਉਂਦੇ ਆ ਸੁਖ ਕਮਾ ਮਿਹਨਤ ਕਰ ਲੱਗਾ ਰਹਿ ਹਿੰਮਤ ਕਰ